फंड्स वगैरह किवें लोड कीते ओह चीज़ मैं शेयर करूंगी क्योंकि मैं खुद बहुत ज्यादा प्रॉब्लम फेस की ओह चीज़ की वजह नाल। सत श्री अकाल जी सारिआं नूं, मैं पवनप्रीत कौर। आई होप तुसीं सारे जणे कैट होवोगे। तो फस्ट ऑफ ऑल मैं दस देवां कि एक मंथ हो गया मैनू, मैं कोई भी वीडियो नहीं पोस्ट की, पर फिर भी मेरे चैनल नूं तुसीं बहुत ज़्यादा सपोर्ट की है, उहदे लई तुहाडा बहुत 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 शुक्रिया। इन्नी देर बाद वीडियो बनाई मैं, उहदे लई मेरे कोल कंटेंट है नहीं सीगा कोई। ये गल नहीं हैगी कि मेरे कोल टाइम नहीं सीगा, टाइम बथेरा सीगा, पर कुछ मन भी नहीं सीगा अंदरों, पता नहीं की गल हो गई सीगी, जी जा नहीं करदा सीगा वीडियोज बनाउण नूं। चलो खैर उहदा होर गल लगी, हुण आपां वीडियो वल आ जाईए। एंड अज दी वीडियो च आपां डिस्कस करांगे प्रेस्टो कार्ड बारे। जिवें कि पिछली वीडियो च मतलब मेरी एक वीडियो दे विच मैं यह कहा कि कैनेडा दे विच आके आपां नूं वेरी फस्ट डॉक्यूमेंट बनाउणा पैंदा जिहड़ा हैगा उह प्रेस्टो कार्ड। प्रेस्टो कार्ड है जिहड़ा उह बहुत ज़्यादा इंपॉर्टेंट है क्योंकि आपां किते वी जाणागा तां जिवें आपां इंडिया च टिकट कटवाउणे आ तां इधर आके आपां नूं पैसा ज़्यादा नहीं चकना पैंदा, कैश नहीं चकना पैंदा नाल, तां उहदी वजह नाल आपां प्रेस्टो कार्ड बना लैंदे आ। जदों वी आपां फेयर पे करांगे तां आपणे कट्टे जांदे आ $3.10, बट उही अगर आपां पे करांगे कैश दे विच तां आपणे $4 कट्टे जांदे आ। ये फर्क हुंदा प्रेस्टो यूज़ करन दा ते प्रेस्टो ना यूज़ करन दा। तो जिवें मैं तुहानूं दस्सिया कि प्रेस्टो कार्ड बहुत ज़्यादा जरूरी हुंदा क्योंकि इहदे नाल आपां बस ते चढ़न वेले आपदा फेयर पे करदे आ। ते जदों मैं इंडिया तो आई सी मैनूं मम्मी ने समझा के तोरिया सीगा कि आपदी हरेक चीज़ नूं संभाल के रखना क्योंकि इंडिया च मैं बहुत ज़्यादा चीज़ा गवाउंदी सी आपदियां, किसी भी चीज़ नूं ध्यान नाल नहीं रखदी सी। इधर आके हुण फील हुंदा गा कि जे उदों आदत पाई हुंदी इह तां हुण औखा ना हुंदा। हुण मैनूं बहुत ज़्यादा एवें केयर करनी पैंदी है मेरी निक्की निक्की चीज़ की कि मेरे हैडफोन कित्थे आ, मेरे फोन का चार्जर कित्थे आ, मेरी आह चीज़ कित्थे आ, मेरी वह चीज़ कित्थे आ, मेरा पर्स कित्थे आ, मेरा ये मेरा वो। हुण बहुत ज़्यादा वह चीज़ का प्रैशर रहिंदा गा, मैं इन्ना ध्यान रखदी हाँ तो फिर भी मैं आपदा प्रेस्टो गवा लिया। बट ये मंदभागी घटना के नाल मेरा फायदा हो गया कि मैनूं कंटेंट मिल गया यूट्यूब वीडियो वास्ते। तो मैं की करती हुंदी सी, मैं हमेशा प्रेस्टो कार्ड आपदा मैं आपदे बैग दे विच नहीं रखदी सी क्योंकि यह हुंदा सी जदों बस च चढ़दे आपां नूं यह हुंदा वी जल्दी जल्दी पे करके टप जाईए। ते मैं पेंट दी पॉकेट च ही रखदी सी क्योंकि मैनूं यह हुंदा सीगा क्योंकि वो डीप हैगी थोड़ी जी, है ना, उहदे विचों किहड़ा उहने डिगणा गा। बट मैनूं लगदा एक दिन मैं बहुत जल्दी च जा रही सी स्टोर तों ते उदों शायद फोन दे नाल ही निकल के डिग पिया उह, किते मैनूं वापस मिलिया वी नहीं। हाँ जी, हुण मैं तुहानूं एक चीज़ शो करदी हाँ, आ देखो ये हैगी है टिकट। अगर आपां प्रेस्टो टैप नहीं कर रहे आपां नूं टिकट कटाउणी पैंदी हैगी ते इदां दी टिकट आपां नूं मिलदी है उत्थों, ठीक आ। ते इहदे उप्पर लिखिया होया है मेरी पिछली टिकट आ पुरानी, वैसे हो सकदा तुहानूं सही दिख रही है, मैनूं उल्टी दिख रही है। ते इहदे उप्पर लिखिया होया गा कि फी ट्रांसफर की एक्सपायरी किन्नी है मेरी 5 अप्रैल, पहला अपनी डेट लिखी हुई है जिदन की अपनी टिकट हैगी है, एंड उस तो बाद लिखा हुआ 8:48 तक, ठीक है। यदा मतलब मैं जो बस चढ़ी हाँ उदो टाइम से 6:48 का। हूँ इस आपको पता चलता गा कि 2 घंटिया वैलिड होंगी अपनी टिकट। मतलब इधर इंट्रस्टिंग गल यह है कि आप जिनी मर्जी दूर जाना गा 2 घंटिया कितने भी ट्रैवल कर लो सिर्फ एक बार ही थोड़ा किराया लगना, चाहे तुसी टिकट नाल पे करो चाहे तुसी प्रेस्टो टैप कर दो, ठीक है। तो प्रेस्टो ते टिकट दे विच ए डिफरेंस हुंदा कि प्रेस्टो जिवें मैं तुहानूं पहलां भी दसता कि प्रेस्टो दे विचों अपने घट पैसे कट्टे जांदे आ, डॉलर कट्टे जांदे आ, ते टिकट नाल आपां नूं $4 पे करने पैंदे आ। एक चीज़ तुहानूं होर दस देवां कि अगर आपां प्रेस्टो की जगह ते कैश नाल आपदी टिकट लैने आ ਤਾਂ ਉਹਦੇ ਨਾਲ ਆਪਾਂ ਜਿੰਨੇ ਵੀ ਪੈਸੇ ਉਹਨਾਂ ਦੇ ਮਸ਼ੀਨ ਦੇ ਵਿੱਚ ਆਪਾਂ ਪਾਵਾਂਗੇ, ਮਤਲਬ ਚਾਹੇ ਫੋਰ ਐਗਜ਼ਾਮਪਲ ਤੁਹਾਡੇ ਕੋਲ $4 ਦੀ ਜਗ੍ਹਾ 'ਤੇ 5 ਨੇ ਜਾਂ ਤੁਸੀਂ 10 ਪਾ ਦਿੰਦੇ ਹੋ, 20 ਪਾ ਦਿੰਦੇ ਹੋ, ਚਾਹੇ 50 ਪਾ ਦਿੰਦੇ ਹੋ, ਤਾਂ ਆਪਾਂ ਨੂੰ ਉਹ ਕੁਝ ਵੀ ਵਾਪਿਸ ਨਹੀਂ ਕਰਦੇ। ਜਿੰਨੇ ਵੀ ਆਪਣੇ ਕੋਲ ਹੈਗੇ ਆ ਉਨੇ ਹੀ ਜਾਣਗੇ ਆਪਣੇ।
ਤਾਂ ਕੋਸ਼ਿਸ਼ ਕਰੋ ਅਗਰ ਤੁਹਾਡਾ ਪ੍ਰੈਸਟੋ ਗੁੰਮ ਜਾਂਦਾ ਤਾਂ ਤੁਹਾਡੇ ਕੋਲ ਘੱਟੋ ਘੱਟ $4 ਤਾਂ ਹੋਣ ਹੀ ਜਿਹਦੀ ਵਜ੍ਹਾ ਨਾਲ ਤੁਸੀਂ ਟਰੈਵਲ ਕਰ ਸਕੋ ਇੱਕ ਟਾਈਮ ਤਾਂ ਹੈ ਨਾ। ਹੁਣ ਆਪਾਂ ਡਿਸਕਸ ਕਰਦੇ ਹਾਂ ਕਿ ਅਗਰ ਆਪਣਾ ਪ੍ਰੈਸਟੋ ਗੁੰਮ ਜਾਂਦਾ ਮੈਂ ਟਿਕਟ ਕਿਉਂ ਕਟਵਾਈ ਹੈ ਨਾ, ਵੱਧ ਡੋਲਰ ਕਿਉਂ ਲਵਾਏ ਮੈਂ। ਅਗਰ ਆਪਣਾ ਪ੍ਰੈਸਟੋ ਕਾਰਡ ਗੁੰਮ ਜਾਂਦਾ ਤਾਂ ਆਪਾਂ ਨੂੰ ਨਵਾਂ ਪ੍ਰੈਸਟੋ ਲੈਣਾ ਪੈਂਦਾ ਹੈ ਨਾ। ਪ੍ਰੈਸਟੋ ਨਵਾਂ ਆਪਾਂ ਨੂੰ ਮਿਲਦਾ ਸ਼ੋਪਰਸ ਡਰੱਗ ਮਾਰਟ ਤੋਂ। ਸ਼ੋਪਰਸ ਦੇ ਵਿੱਚ ਜਾ ਕੇ ਆਪਾਂ ਪ੍ਰੈਸਟੋ ਲੈਣਾ ਗਾ ਨਵਾਂ, ਅਤੇ ਉੱਥੋਂ ਇਹ ਮਿਲ ਜਾਂਦਾ ਅਪਰੋਕਸੀਮੇਟਲੀ $6 ਦਾ ਮਿਲਿਆ ਸੀਗਾ ਮੈਨੂੰ, ਅਤੇ ਉਹਦੇ ਵਿੱਚ ਉਹਨਾਂ ਨੇ 50 ਸੈਂਟ ਮੈਂ ਮਤਲਬ ਮੇਰੇ ਪੁਰਾਣੇ ਪ੍ਰੈਸਟੋ ਦੇ ਵਿੱਚ ਮੇਰੇ $17.90 ਕੁਛ ਪਏ ਸੀਗੇ, ਉਹਦੀ ਵਜ੍ਹਾ ਨਾਲ ਫਿਰ ਮੈਂ ਇਹਦੇ ਵਿੱਚ ਲੋਡ ਨਹੀਂ ਕਰਵਾਏ ਸੀਗੇ ਨਵੇਂ ਦੇ ਵਿੱਚ, ਅਤੇ ਮੈਂ ਸੋਚਿਆ ਚਲੋ ਮੈਂ ਉਹੀ ਟ੍ਰਾਂਸਫਰ ਕਰ ਲੂੰਗੀ ਆਪਦੇ। ਹੁਣ ਅਗਰ ਤੁਹਾਡੇ ਕੋਲ ਪ੍ਰੈਸਟੋ ਗੁੰਮ ਜਾਂਦਾ ਤਾਂ ਇਹ ਵੀਡੀਓ ਮੇਰੀ ਉਹਨਾਂ ਸਟੂਡੈਂਟਸ ਲਈ ਵੀ ਉਹਨਾਂ ਲੋਕਾਂ ਲਈ ਵੀ ਬੈਨੀਫਿਸ਼ੀਅਲ ਹੋਊਗੀ ਜਿਹੜੇ ਇੱਧਰ ਹੈਗੇ ਆ ਪਹਿਲਾਂ ਤੋਂ, ਅਤੇ ਉਹਨਾਂ ਨੂੰ ਪ੍ਰੈਸਟੋ ਦਾ ਮਤਲਬ ਜਦੋਂ ਪ੍ਰੈਸਟੋ ਗੁੰਮ ਗਿਆ ਤਾਂ ਉਹਨਾਂ ਨੂੰ ਨਹੀਂ ਪਤਾ ਕਿ ਕਿਵੇਂ ਨਵੇਂ ਫੰਡਸ ਰੀਲੋਡ ਕਰਨੇ ਆ ਜਾਂ ਆਪਦੇ ਗੁੰਮੇ ਹੋਏ ਪ੍ਰੈਸਟੋ ਦੇ ਵਿੱਚ ਵਿੱਚੋਂ ਪੈਸੇ ਕੱਢ ਕੇ ਨਵੇਂ ਪ੍ਰੈਸਟੋ ਦੇ ਵਿੱਚ ਕਿਵੇਂ ਪਾਉਣੇ। ਠੀਕ ਹੈ, ਇਹ ਚੀਜ਼ ਜਾਣਨੀ ਬਹੁਤ ਜ਼ਰੂਰੀ ਆ ਆਪਣੇ ਲਈ, ਕਿਉਂਕਿ ਮੈਨੂੰ ਵੀ ਮੈਂ ਪਹਿਲਾਂ ਸੋਚਿਆ ਚਲੋ ਮੈਂ ਨਾ ਸਿਰਦਰਦੀ ਜੀ ਘੱਟ ਹੀ ਲੈਂਦੀ ਹੁੰਦੀ ਇਹੋ ਜਿਹੀਆਂ ਚੀਜ਼ਾਂ ਦੀ, ਅਤੇ ਮੈਨੂੰ ਇਹ ਸੀਗਾ ਚਲੋ ਵੀ ਆਪਾਂ ਪ੍ਰੈਸਟੋ ਆਪਦਾ ਸੰਭਾਲ ਕੇ ਰੱਖਾਂਗੇ ਕਿ ਇਹੋ ਜਿਹੀ ਨੌਬਤ ਹੀ ਨਾ ਆਵੇ। ਅਤੇ ਮੇਰੇ ਨਾਲ ਇਹ ਹੁੰਦਾ ਹਮੇਸ਼ਾ ਜਿਹੜੀ ਚੀਜ਼ ਤੋਂ ਮੈਂ ਭੱਜਦੀ ਹੁੰਦੀ ਹਾਂ ਨਾ ਉਹੀ ਚੀਜ਼ ਹੋ ਜਾਂਦੀ ਹੈ ਮੇਰੇ ਨਾਲ, ਅਤੇ ਮੈਂ ਉਹ ਸਿੱਖਣਾ ਨਹੀਂ ਚਾਹੁੰਦੀ ਸੀਗੀ ਕਿ ਪ੍ਰੈਸਟੋ ਦੇ ਵਿੱਚ ਫੰਡਸ ਕਿਵੇਂ ਲੋਡ ਕਰਨੇ ਆ, ਆਪਾਂ ਕੀ ਕਰਨਾ ਗਾ। ਮੈਂ ਉਦੋਂ ਉਸ ਚੀਜ਼ ਤੋਂ ਡਰਦੀ ਨੇ, ਮੈਂ ਆਪਦੇ ਪੁਰਾਣੇ ਪ੍ਰੈਸਟੋ ਦੇ ਵਿੱਚ ਵੀ ਆਟੋ ਲੋਡ ਲਾਇਆ ਹੋਇਆ ਸੀਗਾ ਤਾਂ ਕਿ ਜਦੋਂ ਵੀ ਮੇਰੇ ਪ੍ਰੈਸਟੋ ਦੇ ਵਿੱਚੋਂ ਮਤਲਬ ਬੈਲੈਂਸ ਖਤਮ ਹੋਵੇ ਤਾਂ ਮੈਂ ਆਪਦੇ ਮੈਨੂੰ ਬਿਨਾਂ ਲੋਡ ਕੀਤੇ ਤੋਂ ਹੀ ਆਪਣੇ ਆਪ ਹੀ ਮੈਨੂੰ ਪੈਸੇ ਉਹਦੇ ਵਿੱਚ ਲੋਡ ਹੋ ਜਾਣ। ਤਾਂ ਉਹ ਆਟੋ ਲੋਡ ਲੱਗਿਆ ਹੋਇਆ ਸੀਗਾ, ਜਦੋਂ ਇਹਦੇ ਵਿੱਚ $5 ਰਹਿ ਜਾਂਦੇ ਸੀਗੇ ਹੈ ਨਾ, ਤਾਂ ਆਪਣੇ ਆਪ ਹੀ $20 ਪੈ ਜਾਂਦੇ ਸੀ ਇਹਦੇ ਵਿੱਚ ਮੇਰੇ ਬੈਂਕ ਅਕਾਊਂਟ 'ਚੋਂ। ਅਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਪ੍ਰੈਸਟੋ ਨੂੰ ਫਿਰ ਨਵੇਂ ਨੂੰ ਕਿਵੇਂ ਚਲਾਇਆ। ਨਵਾਂ ਪ੍ਰੈਸਟੋ ਤਾਂ ਚਲੋ ਐਵੇਂ ਚੱਲ ਪੈਂਦਾ ਗਾ, ਅਤੇ ਉਹਦੇ ਵਿੱਚ ਫੰਡਸ ਵਗੈਰਾ ਕਿਵੇਂ ਲੋਡ ਕੀਤੇ ਉਹ ਚੀਜ਼ ਮੈਂ ਸ਼ੇਅਰ ਕਰੂੰਗੀ, ਕਿਉਂਕਿ ਮੈਂ ਖੁਦ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਕੀਤੀ ਉਹ ਚੀਜ਼ ਦੀ ਵਜ੍ਹਾ ਨਾਲ। ਮੈਨੂੰ ਆਉਂਦਾ ਨਹੀਂ ਸੀਗਾ, ਫਿਰ ਮੈਂ ਉਹਦੇ 'ਤੇ ਗੂਗਲ 'ਤੇ ਦੇਖਿਆ ਹੈ ਨਾ ਕਿਵੇਂ ਲੋਡ ਕਰਨੇ ਆ, ਬਟ ਉਹਦਾ ਵੀ ਕੋਈ ਅਸਰ ਨਹੀਂ ਹੋਇਆ। ਫਸਟ ਆਫ ਆਲ ਤਾਂ ਮੈਂ ਯੂਟਿਊਬ 'ਤੇ ਗਈ ਸੀ, ਯੂਟਿਊਬ 'ਤੇ ਮੈਂ ਦੇਖਿਆ ਕੋਈ ਵੀ ਵੀਡੀਓ ਨਹੀਂ ਸੀਗੀ ਇਹਦੇ ਰਿਲੇਟਡ। ਉਸ ਲਈ ਮੈਂ ਸੋਚਿਆ ਕਿ ਮੈਨੂੰ ਚਾਹੀਦਾ ਵੀ ਮੈਂ ਵੀਡੀਓ ਬਣਾਵਾਂ ਹੈ ਨਾ, ਕਿਸੇ ਦੀ ਹੈਲਪ ਹੋ ਜੂਗੀ। ਅਤੇ ਜਿਵੇਂ ਮੈਨੂੰ ਪਤਾ ਨਹੀਂ ਸੀ ਲੱਗਿਆ, ਉਵੇਂ ਹੋ ਸਕਦਾ ਹੋਰ ਵੀ ਬਹੁਤ ਜਣੇ ਹੋਣ ਜਿਨ੍ਹਾਂ ਨੂੰ ਨਹੀਂ ਪਤਾ ਹੋਣਾ ਗਾ। ਮੈਨੂੰ ਆਉਂਦਾ ਨਹੀਂ ਸੀਗਾ, ਫਿਰ ਮੈਂ ਉਹਦੇ 'ਤੇ ਗੂਗਲ 'ਤੇ ਦੇਖਿਆ ਹੈ ਨਾ ਕਿਵੇਂ ਲੋਡ ਕਰਨੇ ਆ, ਬਟ ਉਹਦਾ ਵੀ ਕੋਈ ਅਸਰ ਨਹੀਂ ਹੋਇਆ। ਫਸਟ ਆਫ ਆਲ ਤਾਂ ਮੈਂ ਯੂਟਿਊਬ 'ਤੇ ਗਈ ਸੀ, ਯੂਟਿਊਬ 'ਤੇ ਮੈਂ ਦੇਖਿਆ ਕੋਈ ਵੀ ਵੀਡੀਓ ਨਹੀਂ ਸੀਗੀ ਇਹਦੇ ਰਿਲੇਟਡ। ਉਸ ਲਈ ਮੈਂ ਸੋਚਿਆ ਕਿ ਮੈਨੂੰ ਚਾਹੀਦਾ ਵੀ ਮੈਂ ਵੀਡੀਓ ਬਣਾਵਾਂ ਹੈ ਨਾ, ਕਿਸੇ ਦੀ ਹੈਲਪ ਹੋ ਜੂਗੀ। ਅਤੇ ਜਿਵੇਂ ਮੈਨੂੰ ਪਤਾ ਨਹੀਂ ਸੀ ਲੱਗਿਆ, ਉਵੇਂ ਹੋ ਸਕਦਾ ਹੋਰ ਵੀ ਬਹੁਤ ਜਣੇ ਹੋਣ ਜਿਨ੍ਹਾਂ ਨੂੰ ਨਹੀਂ ਪਤਾ ਹੋਣਾ ਗਾ ਹੈ ਨਾ ਇਹ ਚੀਜ਼ ਦਾ, ਅਤੇ ਉਹਦੇ ਨਾਲ ਤੁਹਾਡੀ ਹੈਲਪ ਹੋ ਜੂਗੀ। ਐਂਡ ਹੁਣ ਚਲੋ ਬਿਨਾਂ ਟਾਈਮ ਵੇਸਟ ਕੀਤੇ ਚੱਲਦੇ ਹਾਂ ਫੋਨ। ਫਸਟ ਆਫ ਆਲ ਆਪਣੇ ਫੋਨ ਦੇ ਵਿੱਚ ਪ੍ਰੈਸਟੋ ਐਪ ਹੋਣਾ ਜ਼ਰੂਰੀ ਹੈ, ਜਿਹਦੇ ਵਿੱਚ ਆਪਣੀ ਪ੍ਰੈਸਟੋ ਦੀ ਸਾਰੀ ਡਿਟੇਲ ਹੁੰਦੀ ਹੈ ਕਿ ਕਿੰਨੇ ਆਪਾਂ ਕਿੱਥੇ ਯੂਜ਼ ਕੀਤੇ ਆ, ਕਿਹੜੇ ਕਿਹੜੇ ਟਾਈਮ 'ਤੇ ਆਪਾਂ ਪ੍ਰੈਸਟੋ ਨੂੰ ਯੂਜ਼ ਕੀਤਾ, ਕਿੰਨਾ ਕੁ ਲੋਡ ਉਹਦੇ ਵਿੱਚ ਆਲਰੇਡੀ ਹੈਗਾ ਗਾ ਜਾਂ ਆਪਾਂ ਨੂੰ ਲੋਡ ਕਰਨ ਦੀ ਜ਼ਰੂਰਤ ਹੈਗੀ ਆ ਜਾਂ ਨਹੀਂ। ਫਸਟ ਆਫ ਆਲ ਆਪਾਂ ਦੇਖਦੇ ਇਹਦਾ ਇੰਟਰਫੇਸ ਇੱਦਾਂ ਦਾ ਹੁੰਦਾ, ਹੋਮ ਸਕਰੀਨ 'ਤੇ ਆਪਣੀ ਹਿਸਟਰੀ ਸ਼ੋਅ ਕਰਦਾ ਹੁੰਦਾ ਕਿੱਥੇ ਕਿੱਥੇ ਆਪਾਂ ਪ੍ਰੈਸਟੋ ਕਿੰਨੇ ਟਾਈਮ ਯੂਜ਼ ਕੀਤਾ ਗਾ। ਐਂਡ ਇਹ ਐਕਟੀਵਿਟੀ ਦੇ ਵਿੱਚ ਆਪਣੀ ਸਾਰੀ ਹਿਸਟਰੀ ਆ ਗਈ ਕਿ ਕਿੰਨੇ ਵੀ ਆਪਾਂ ਯੂਜ਼ ਕੀਤੇ ਹੋਏ ਆ, ਉਹੀ ਸਾਰਾ ਕੁਛ ਹਿਸਟਰੀ ਦਾ ਮਤਲਬ ਜਿੱਥੇ ਵੀ ਆਪਾਂ ਯੂਜ਼ ਕੀਤਾ ਪ੍ਰੈਸਟੋ, ਕਿੰਨੇ ਵਾਰ ਯੂਜ਼ ਕੀਤਾ, ਕਿੰਨੇ ਕਿੰਨੇ ਟਾਈਮ 'ਤੇ ਹੈ ਨਾ, ਉਹ ਸਾਰਾ ਕੁਛ ਆ ਗਿਆ। ਹੁਣ ਆ ਜਾਓ ਮੇਨ ਪੁਆਇੰਟ 'ਤੇ ਜਿਹਦੇ ਕਰਕੇ ਵੀਡੀਓ ਬਣੀ ਆ ਇਹ। ਇਨਫੋਰਮੇਸ਼ਨ 'ਤੇ ਜਾਓ, ਬਿਲਕੁਲ ਨੀਚੇ ਦੇਖੋ ਰਿਪੋਰਟ ਲੋਸਟ ਐਂਡ ਸਟੋਲਨ ਕਾਰਡ ਹੈ ਨਾ, ਜੇ ਆਪਣਾ ਕੋਈ ਕਾਰਡ ਲੋਸਟ ਹੋ ਜਾਂਦਾ ਗਾ ਜਾਂ ਕਿਤੇ ਚੋਰੀ ਵਗੈਰਾ ਹੋ ਜਾਂਦਾ ਗਾ, ਇਹਦੇ 'ਤੇ ਜਾਵਾਂਗੇ ਆਪਾਂ। ਜਦੋਂ ਹੀ ਆਪਾਂ ਇਹਦੇ 'ਤੇ ਕਲਿੱਕ ਕਰਾਂਗੇ ਆਪਾਂ ਨੂੰ ਇਹ ਇੱਕ ਲਿੰਕ ਸ਼ੋਅ ਕਰੂਗਾ। ਠੀਕ ਹੈ, ਲਿੰਕ ਓਪਨ ਹੋ ਗਿਆ, ਥੋੜ੍ਹਾ ਜਿਹਾ ਟਾਈਮ ਲੈ ਰਿਹਾ ਇਹ। ਹਾਂਜੀ, ਇੱਥੇ ਆ ਸਾਰਾ ਕੁਛ ਆਪਣੇ ਕੰਮ ਦਾ ਨਹੀਂ ਹੈਗਾ, ਆਪਾਂ ਨੀਚੇ ਚੱਲਾਂਗੇ ਨੀਚੇ। ਹਾਂਜੀ, ਇੱਥੇ ਦੇਖੋ ਆਪਾਂ ਨੂੰ 3-4 ਓਪਸ਼ਨਸ ਦਿੱਤੀਆਂ ਹੋਈਆਂ ਨੇ ਹੈ ਨਾ, ਤਾਂ ਆਪਾਂ ਇਹਦੇ ਵਿੱਚੋਂ ਕਿਵੇਂ ਕਿਹੜੀ 'ਤੇ ਕਲਿੱਕ ਕਰਾਂਗੇ, ਸੈਕਿੰਡ ਵਨ, ਕੈਂਸਲ ਐਂਡ ਟ੍ਰਾਂਸਫਰ ਯੋਰ ਬੈਲੈਂਸ ਐਂਡ ਡਿਟੇਲਸ ਟੂ ਦ ਅਨੋਨਮਸ ਕਾਰਡ। ਮਤਲਬ ਆਪਾਂ ਕਿਸੇ ਨਵੇਂ ਕਾਰਡ ਦੇ ਵਿੱਚ ਐਂਟਰ ਕਰ ਲਾਂਗੇ ਆਪਣੀ ਸਾਰੀ ਇਨਫੋਰਮੇਸ਼ਨ। ਕੰਟੀਨਿਊ ਕਰਾਂਗੇ,
ਇਹ ਆਪਣੇ ਪੁਰਾਣੇ ਕਾਰਡ ਦੀ ਡਿਟੇਲ ਆ ਗਈ। ਇਹਦੇ ਵਿੱਚ ਮੇਰੇ $17.97 ਆਲਰੇਡੀ ਸੀਗੇ ਐਂਡ ਇਹ ਮੇਰੇ ਪੁਰਾਣੇ ਕਾਰਡ ਦਾ ਨੰਬਰ ਸੀਗਾ। ਐਂਡ ਕੰਟੀਨਿਊ ਕੀਤਾ ਆਪਾਂ, ਹੁਣ ਨਿਊ ਕਾਰਡ ਜਿਹੜੇ ਦੇ ਵਿੱਚ ਆਪਾਂ ਪੁਰਾਣੇ ਕਾਰਡ ਦੀ ਇਨਫੋਰਮੇਸ਼ਨ ਐਂਟਰ ਕਰਨਾ ਚਾਹੁੰਦੇ ਹਾਂ ਉਹ ਸਾਰਾ ਕੁਛ ਇੱਥੇ ਡਿਟੇਲ ਉਹਦੀ ਭਰਾਂਗੇ। ਪਹਿਲਾਂ ਨਿਊ ਕਾਰਡ ਦਾ ਨੰਬਰ ਹੈ ਜਿਹੜਾ ਵੀ, ਇਹ ਮੈਂ ਐਗਜ਼ਾਮਪਲ ਦੇ ਤੌਰ 'ਤੇ ਤੁਹਾਨੂੰ ਦੱਸ ਰਹੀ ਹਾਂ। ਐਂਡ ਦੈਨ ਆਪਣੇ ਕਾਰਡ ਦਾ ਵੈਰੀਫਿਕੇਸ਼ਨ ਨੰਬਰ, ਐਗਰੀ ਐਂਡ ਕੰਟੀਨਿਊ, ਦੈਨ ਕਨਫਰਮ ਕਰ ਦਾਂਗੇ। ਉਹ ਸਾਰੀਆਂ ਡਿਟੇਲਸ ਆਪਣੇ ਨਵੇਂ ਕਾਰਡ ਦੇ ਵਿੱਚ ਆਪਣੇ ਆਪ ਹੀ ਟ੍ਰਾਂਸਫਰ ਹੋ ਜਾਣਗੀਆਂ। ਆਪਣਾ ਥਰਡ ਸਟੈਪ ਵੀ ਡਨ ਹੋ ਜਾਏਗਾ। ਹੁਣ ਮੈਂ ਨਹੀਂ ਕਰ ਰਹੀ ਕਿਉਂਕਿ ਮੇਰਾ ਇਹ ਆਈਡੀਆ ਕੰਮ ਨਹੀਂ ਕੀਤਾ ਸੀਗਾ, ਟੈਕਨੀਕਲ ਐਰਰ ਸ਼ੋ ਕਰ ਰਿਹਾ ਸੀ ਪਤਾ ਨਹੀਂ ਕਿਉਂ। ਚਲੋ ਆਪਾਂ ਬੈਕ ਹੁੰਦੇ ਹੁਣ ਆਪਾਂ ਪ੍ਰੈਸਟੋ ਦੇ ਵਿੱਚ। ਹੁਣ ਮੈਂ ਲੱਗਿਆ ਹੱਥ ਤੁਹਾਨੂੰ ਇੱਕ ਚੀਜ਼ ਹੋਰ ਵੀ ਦੱਸ ਦੇਵਾਂ ਕਿ ਆਪਾਂ ਅਗਰ ਆਪਣੇ ਕਾਰਡ ਦੇ ਵਿੱਚ ਨਿਊ ਅਮਾਊਂਟ ਡਾਊਨਲੋਡ ਕਰਨੀ ਹੈ ਤਾਂ ਆਪਾਂ ਕਿਵੇਂ ਕਰ ਸਕਦੇ ਹਾਂ। ਫਸਟ ਆਫ ਆਲ ਆਪਾਂ ਜਾਵਾਂਗੇ ਫੰਡਸ ਦੇ ਵਿੱਚ। ਫੰਡਸ ਦੇ ਵਿੱਚ ਆਪਣੇ ਕਾਰਡ ਦੇ ਵਿੱਚ ਜਿੰਨੇ ਵੀ ਹੈਗੇ ਉਹ ਸ਼ੋਅ ਕਰ ਰਿਹਾ, ਉਹਦੇ ਨੀਚੇ ਆ ਰਿਹਾ ਲੋਡ ਫੰਡਸ, ਉਹਦੇ 'ਤੇ ਜਾਵਾਂਗੇ। ਹੁਣ ਆਪਾਂ ਨੂੰ ਦਿੱਤਾ ਹੋਇਆ ਇੱਥੇ ਇੰਟਰਫੇਸ ਐਵੇਂ ਦੀ ਸ਼ੋਅ ਕਰੂਗਾ ਇਹ, ਤਾਂ ਅਮਾਊਂਟ ਟੂ ਲੋਡ, ਜਿੰਨੀ ਅਮਾਊਂਟ ਆਪਾਂ ਲੋਡ ਕਰਨੀ ਹੈ, ਮਿਨੀਮਮ ਹੈਗਾ 20, ਤਾਂ ਮੈਂ 20 ਲਈ ਹੀ ਜਾਊਂਗੀ, $20। ਦੈਨ ਵੈਨ ਬੈਲੈਂਸ ਡਰੋਪ, ਮਤਲਬ ਮਿਨੀਮਮ ਕਿੰਨੇ ਤੁਹਾਡੇ ਪ੍ਰੈਸਟੋ ਦੇ ਵਿੱਚ ਰਹਿ ਜਾਣ ਉਦੋਂ ਤੁਸੀਂ ਲੋਡ ਕਰਨਾ ਚਾਹੁੰਦੇ ਹੋ। ਤਾਂ ਜਦੋਂ ਮੇਰੇ ਪ੍ਰੈਸਟੋ ਦੇ ਵਿੱਚ $5 ਰਹਿ ਜਾਣਗੇ ਤਾਂ ਉਦੋਂ ਆਪਣੇ ਆਪ $20 ਲੋਡ ਹੋ ਜਾਣਗੇ। ਦੈਨ ਆਪਾਂ ਨੂੰ ਇਹਨਾਂ ਨੇ ਪੁੱਛਿਆ ਹੋਇਆ ਕਿ ਕ੍ਰੈਡਿਟ ਕਾਰਡ ਨਾਲ ਪੇ ਕਰਨਾ ਚਾਹੁੰਦੇ ਹੋ ਜਾਂ ਡੈਬਿਟ ਨਾਲ, ਉਹਦੀਆਂ ਡਿਟੇਲਸ ਤੁਸੀਂ ਖੁਦ ਐਂਟਰ ਕਰੋਗੇ। ਦੈਨ ਇਹ ਡਨ ਹੋ ਗਿਆ। ਓਕੇ ਹੁਣ ਆਪਾਂ ਨੈਕਸਟ ਆਪਾਂ ਕਰ ਦਾਂਗੇ ਸੈਟਅਪ ਆਟੋ ਲੋਡ, ਤਾਂ ਆਪਣੇ ਆਪ ਹੀ ਆਟੋ ਲੋਡ ਹੋ ਜਾਇਆ ਕਰਨਗੇ ਜਦੋਂ ਵੀ ਆਪਾਂ ਨੂੰ ਜ਼ਰੂਰਤ ਹੋਊਗੀ। ਮੇਰੀ ਇਸ ਵੀਡੀਓ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਆਪਦੀ ਹਰੇਕ ਚੀਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਸੰਭਾਲ ਕੇ ਰੱਖੋ ਤਾਂ ਕਿ ਆਪਾਂ ਨੂੰ ਕਿਸੇ ਵੀ ਟਰਬਲ 'ਚ ਨਾ ਪੈਣਾ ਪਵੇ ਕੱਲ੍ਹ ਨੂੰ। ਵੈਸੇ ਮੈਂ ਸੰਭਾਲ ਕੇ ਰੱਖਦੀ ਹਾਂ, ਬਹੁਤ ਜ਼ਿਆਦਾ ਅੱਗੇ ਨਾਲੋਂ ਬਹੁਤ ਇੰਪਰੂਵਮੈਂਟ ਹੋਈ ਹੈ ਮੇਰੇ 'ਚ, ਬਟ ਫਿਰ ਵੀ ਪ੍ਰੈਸਟੋ ਮੈਨੂੰ ਹਲੇ ਤੱਕ ਨਹੀਂ ਸਮਝ ਲੱਗੀ। ਕਿਉਂਕਿ ਅਗਰ ਇਹ ਕਿਸੇ ਨੂੰ ਮਿਲਿਆ ਹੁੰਦਾ, ਜੇ ਇਹ ਕਿਸੇ ਨੂੰ ਮਿਲਿਆ ਹੁੰਦਾ ਤਾਂ ਅਗਲੇ ਨੇ ਯੂਜ਼ ਕਰਨਾ ਸੀਗਾ, ਹੈ ਨਾ, ਬਟ ਇਹ ਯੂਜ਼ ਵੀ ਨਹੀਂ ਹੋਇਆ ਇੱਕ ਵਾਰ। ਤਾਂ ਮੁੱਕਦੀ ਗੱਲ ਇਹ ਆ ਕਿ ਜੇ ਆਪਾਂ ਆਪਦੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖੀਏ ਉਸ ਤੋਂ ਸੋਹਣੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਐਂਡ ਹਾਂ, ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਮੈਂ ਪ੍ਰੈਸਟੋ ਨੂੰ ਜਦੋਂ ਨਵੇਂ ਕਾਰਡ ਨੂੰ ਵਿੱਚ ਐਡ ਕਰ ਰਹੀ ਸੀ, ਹੈ ਨਾ, ਤਾਂ ਉਹ ਹੋ ਨਹੀਂ ਪਾਇਆ ਸੀਗਾ, ਉਹਦਾ ਕੋਈ ਟੈਕਨੀਕਲ ਇਸ਼ੂ ਸ਼ੋਅ ਕਰ ਰਿਹਾ ਸੀਗਾ। ਆਈ ਡੋਂਟ ਨੋ ਕੋਈ ਹੋਰ ਪ੍ਰੋਬਲਮ ਸੀਗੀ ਜਾਂ ਕੋਈ ਕਾਤੋਂ ਨਹੀਂ ਹੋ ਰਿਹਾ ਸੀਗਾ ਉਹ, ਹੈ ਨਾ। ਬਟ ਮੈਂ ਫਿਰ ਉਸ ਤੋਂ ਬਾਅਦ 'ਚ ਆਪਣੇ ਪ੍ਰੈਸਟੋ ਦੇ ਪਿੱਛੇ ਹੀ ਉਹਨਾਂ ਨੇ ਇੱਕ ਨੰਬਰ ਦਿੱਤਾ ਹੁੰਦਾ ਗਾ, ਹੈ ਨਾ, ਤਾਂ ਆਪਾਂ ਉਹ ਨੰਬਰ 'ਤੇ ਕੰਟੈਕਟ ਕਰਕੇ ਆਪਦੇ ਪ੍ਰੈਸਟੋ ਦੀਆਂ ਡਿਟੇਲਸ ਨੂੰ ਆਪਾਂ ਸਹੀ ਕਰ ਸਕਦੇ ਹਾਂ। ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਇਨਫੋਰਮੇਟਿਵ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਸਪੋਰਟ ਕਰਦੇ ਰਹੋ ਇਸੇ ਤਰ੍ਹਾਂ। ਥੈਂਕ ਯੂ।